हाँ जी, सत श्रीकाल जी सारिआं नूं। ते वीडियो दा टाइटल और थंबनेल देख के वैसे तुहानूं पता लग ही गया होणा कि अज दी वीडियो किस मैटर ते आ। चलो फिर भी तुहानूं एक बार दस दिंदा, मैं आया होया सी इत्थे मुल्तानिया बठिंडे दे नाल, मुल्तानिया पिंड जिहड़ा बठिंडे एरिया वाले उहनां नूं तो मोस्टली पता होणा इत्थों दा। ते इहदे विच यार पिछे वड्डे भाजी दा घर हैगा, वैसे तुहानूं घर दी लुक दिखाउणा उत्थों। आ देखो फ्रंट लुक देखो, देखण च बिल्कुल ऐ लगदा वी जिवें कि मतलब किसे किले वगैरह दा सीन हुंदा हैगा, वी घर नूं बड़ा वधिया तरीके नाल सजाया होया हैगा। मैं कहा दिखाण दे लायक सी चीज़, ते अंदर जो जो चीज़ां हैंडमेड तैयार कीतियां होईयां खुद भाजी ने, उह वी तुहानूं जाके दिखावांगे। ते बड़ियां सोहणी सोहणी चीज़ां तैयार कीतियां होईयां यार, खुद तैयार कीतियां उहनां ने। ते आ जाओ आपां चलदे हां। आ देखो भाजी फ्रंट लुक देखो, मतलब घर की मतलब जैनुअल जी, जिवें ये जो पेंट वगैरह किया हो ना, जरा आ जरा येलो वाला रेड वाला पेंट है, खुद मतलब भाजी ने आप ही तैयार किया हो सारा। तो आप अंदर चलते आए अंदर। आ देखो भाजी जिवें आ मतलब आ येलो कलर जहा कर रखे, रेड कलर जहा कर रखे, जो उपरले पासे ग्रिलिंग पर तैयार की हुई ना, ये खुद आप तैयार की हुई है। तो आ देखो जिवें घर की लुक देखो तुसी, भी जिवें एक बड़ी बहुत वधिया मतलब प्यारी जी लगती है चीज़ यार। लो जी आप मतलब अंदर तो आ गए भाजी को, आपूँ मिलाने भाजी ना। पहली गल तो मतलब जेडे भाई इस एरिए नवे है, मतलब उन्होंने तो काफ़ी जानते भी हो जाए भाजी को, चलो फिर मैं थोड़ी एक बार इंट्रोडक्शन वगैरह करवाना। आओ भाई सत श्रीकाल जी। तो ये अपने वड्डे भाजी है, इन्हों का नाम है सुखविंदर। वैसे तो जी देखो ये मतलब पेशे तो एक टीचर है, सरकारी टीचर है, पर जो भी आज मैं चीज़ें तैयार की हुई खुद इन्होंने हैंडमेड तैयार की। तो यू बस जिमें आप कह दी ना शौक हों जिम किसी भी चीज़ का, उस तरह करके मतलब ये किया। आप बाकी थोड़ी गल करवाने जो जो चीज़ा तैयार की हुई भाजी, दसो माड़ा मोटा कुछ। जिमी तो मनजीत समुची टीम जी इतनी पहुंची है मेरे घर, इन्हों मैं जी आया कहना, तो इन्हों स्वागत करना। हाँ जी हाँ, आप देखो पहला तो सब तो पहला मैं थोड़ा पिछले बैड दिखाना। देखो ये लोहे का बैड खुद इन्होंने आप तैयार किया होगा, भी ए नहीं मतलब ये चीज़ा वगैरह सब बेल्डिंग वगैरह भी खुद आप ही की हुई घर। भाई इन्हों कितना टाइम हो गया मतलब तुम तैयार कर रहे हो? वैसे तो इन हो गए 3 महीने लग गए जी, वैसे तो बनाने तो जी। ओके हाँ जी हाँ जी, बेच दी साढ़े कोई आ वेखो जिवें हुण आ चीज़ जिहड़ी ला रखी ने भी बड़ी सोहणी, जिवें एंट्री ते ला रखी है ना, बड़ी वधिया लगदी है चीज़ जी है ना। जिवें इह हुण आपां चलदे आ अंदर, ते अंदर दिखाने जो भी चीज़ां मतलब खुद तैयार कीतियां होईयां जां कलैक्ट कीतियां होईयां सब तुहानूं दिखावांगे। आ जाओ आ गेट दी पहलां फ्रंट लुक देखो यार, गेट की किड्डी प्यारी है ना, छोटे साइज़ च है, मतलब गेट तां हैगा 100 साल पुराना घट्टो घट्ट जी। अच्छा 100 साल देखो यार किड्डी कैंट, आपां बठिंडे तों कितों लै के जी, सब तो पहला तो मैं तुहानूं ओह चीज़ां दिखाउंदा जो हैंडमेड तैयार कीतियां होईयां खुद भाजी ने तैयार कीतियां होईयां। आ देखो सब तो पहला तो आ पिछे आ चीज़ हैगी, इसे थोड़ा ना थल्ले नूं करके दिखा। आ देखो गैस करो तुसीं की चीज़ है इह। हाँ फिर मैं तुहानूं दसदा, जदों आपां दरबार साहिब जांदे ना अमृतसर, ते ओह सेंटर च जिवें आ बने हुए गुरुद्वारा साहिब बने आ, ते जिहड़ी बरांडे दे विच बालकोनी वगैरह बनी हुई जिहड़ी उहदा मॉडल वगैरह तैयार कर रहे हैं, पर इहदा हजे कम वगैरह थोड़ा रहिंदा जिवें इहदा इधर उरली साइड वाले तों। आ देखो लुक देखो इहदे विच किड्डी वधिया आ रही आ, शीट दा बणदा जी पीवीसी शीट हुंदी है। ठीक है ठीक है, आपां इहदे मगर लाउने जिहड़ी दीवार वगैरह ते लाउंदी आ उहदा तैयार कीता है मॉडल इह। ਇਹ ਅਜੇ ਤਾਂ ਅਧੂਰਾ ਜੀ, ਮੈਂ ਹਜੇ ਮੇਰਾ ਇਰਾਦਾ ਸੀ ਇਹਨੂੰ ਪੂਰਾ ਕਰਨ ਦਾ, ਪਰ ਜਿਹੜੀ ਟਾਈਮ ਦੀ ਬਹੁਤ ਜ਼ਿਆਦਾ ਕਿੱਲਤ ਹੈ, ਸਾਰੇ ਗੇਟ ਇਹਦੇ ਪ੍ਰੋਪਰ ਉਨੇ ਬਣਾਉਣੇ ਆਪਾਂ ਜਿੰਨੇ ਉੱਥੇ ਹੈਗੇ ਆ।
ਅੱਛਾ ਸਾਨੂੰ ਕੋਈ ਪ੍ਰੋਪਰ ਐ ਪ੍ਰੂਫ। ਨਾ ਕਹੇ ਵੀ ਭਾਈ ਇਹ ਗੇਟ ਤਾਂ 15 ਸੀ, ਤੁਸੀਂ 14 ਹੀ ਕੀਤੇ ਜਾਂ ਹਾਂ ਇਹ 13 ਵੀ ਗੱਲ ਕੀਤੇ ਸਹੀ ਹੈ, ਹੈ ਇਹ ਨਹੀਂ ਪੁਆਇੰਟ ਆਫ ਵਿਊ ਹਾਂ ਸਭ ਤੋਂ ਜ਼ਿਆਦਾ ਵੀ ਜ਼ਰੂਰੀ ਹੈ ਇਹ ਹਰੇਕ ਚੀਜ਼ ਚੀਜ਼ ਉਨੀ ਆਪਾਂ ਤਿਆਰ ਕਰਨੀ ਇਹਦੀ ਵੀ ਅਗਲਾ ਉੱਥੇ ਜਾ ਕੇ ਦੇਖੇ ਜਾਂ ਇਹਦੀ ਕਾਪੀ ਕਰੇ ਜਿਹਨੂੰ ਜਿਹਨੂੰ ਐ ਨਾ ਲੱਗੇ ਵੀ ਇਹ ਮਾਡਲ ਦੀ ਕਾਪੀ ਹੈ ਜਾਂ ਓਰੀਜਨਲ ਦੀ ਕਾਪੀ। ਓਕੇ ਓਕੇ ਹਾਂਜੀ ਐਕੋਰੇਟ ਮਤਲਬ ਉਸ ਚੀਜ਼ ਹਾਂਜੀ ਨੂੰ ਹਾਂਜੀ ਗਲਤ ਪ੍ਰੋਪਰਲੀ ਤਿਆਰ ਇਹਦਾ ਕਰਨੀ ਇਹਦਾ ਡਿਸਪਲੇ ਥਗੜਾ ਬੋਰਡ ਆ ਉਹ ਪਰਲੇ ਪਾਸੇ ਪਰਖ ਆ ਤਿਆਰ ਕਰਕੇ ਓਕੇ ਇਹ 8 ਓਕੇ ਬਾਈ 4 ਦਾ ਬਣ ਜਾਣਾ ਜੀ ਮਾਡਲ ਅੱਛਾ ਇਹ ਸਾਰਾ ਕਿ ਰੱਖ ਬਾਈ 4 8 ਦਾ ਬਾਈ 4 ਪੂਰਾ ਦੇ ਹਾਂਜੀ ਉਹਦੇ ਵਿੱਚ ਬਕਾਇਦਾ ਸਰੋਵਰ ਬਣਾਇਆ ਹੋਇਆ ਸਾਰਾ। ਅੱਛਾ ਉਹਦਾ ਹਜੇ ਕੰਮ ਚੱਲ ਰਿਹਾ। ਹਾਂਜੀ ਹਾਂਜੀ ਇੱਕ ਤੁਸੀਂ ਆ ਪਿਛਲੇ ਪਾਸੇ ਦੇਖੋ ਆਈਫਿਲ ਟਾਵਰ ਤਿਆਰ ਕੀਤਾ ਹੋਇਆ, ਮੈਨੂੰ ਬੜੀ ਵਧੀਆ ਲੱਗੀ ਇਹ ਚੀਜ਼। ਆ ਤੁਸੀਂ ਇੱਧਰ ਦੇਖੋ ਆ ਦੇਖੋ ਆ ਜਿਵੇਂ ਆਈਫਿਲ ਟਾਵਰ ਵਗੈਰਾ ਤਿਆਰ ਕੀਤਾ ਹੋਇਆ ਥੱਲੋਂ ਜਿਵੇਂ ਬੇਸ ਬਣਾ ਕੇ ਉਹਦਾ, ਇਹ ਕਿੱਡੀ ਸੋਹਣੀ ਚੀਜ਼ ਤਿਆਰ ਕੀਤੀ, ਬੜਾ ਸਫਾਈ ਨਾਲ ਕੰਮ ਕੀਤਾ ਹੋਇਆ ਇਸ ਤੇ ਵੀ ਇੱਕ ਇੱਕ ਪ੍ਰੋਪਰ ਚੀਜ਼। ਭਾਜੀ ਇਹਨੂੰ ਕਿੰਨਾ ਟਾਈਮ ਲੱਗ ਗਿਆ ਸੀ ਤਿਆਰ ਕਰਨ 'ਚ? ਇਹਨੂੰ ਜੀ 3 ਮਹੀਨਿਆਂ ਦੇ ਵਿੱਚ ਤਿਆਰ ਕਰਤਾ ਸੀ ਜੀ ਅੱਛਾ ਆਪਾਂ। 3 ਮਹੀਨੇ ਲੱਗ ਗਏ ਸੀ ਹਾਂਜੀ ਇਹਨੂੰ, 3 ਮਹੀਨੇ ਲੱਗ ਗਏ ਸੀ। ਓਕੇ ਵੈਸੇ ਤਾਂ ਮਤਲਬ ਇਹਦੀ ਲਾਈਟਿੰਗ ਵਗੈਰਾ ਤਾਂ ਵੀ ਕਰ ਇਹਦੇ ਲਾਈਟਿੰਗ ਦਾ ਸੀਗਾ ਜੀ, ਲਾਈਟਿੰਗ ਇਹਦੀ ਖਰਾਬ ਹੋ ਗਈ। ਓਕੇ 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 ਵੈਸੇ ਬੜਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ ਚੀਜ਼ ਇਹ। ਆਪਾਂ ਹੋਰ ਚੀਜ਼ਾਂ ਵੀ ਦਿਖਾਉਂਦੇ ਹਾਂ ਤੁਹਾਨੂੰ, ਆ ਪਿਛਲੇ ਪਾਸੇ ਦੇਖੋ ਇੱਧਰਲੇ ਪਾਸੇ ਆ ਦੇਖੋ ਇਹ ਗੇਟਵੇ ਆਫ ਇੰਡੀਆ ਜੀ। ਹਾਂਜੀ ਗੇਟਵੇ ਆਫ, ਇਹਦੇ ਬਾਰੇ ਦੱਸੋ ਸਾਨੂੰ ਕੁਛ ਮਾੜਾ ਮੋਟਾ। ਇਹ ਗੇਟਵੇ ਆਫ ਇੰਡੀਆ ਕਲਕੱਤੇ ਦੇ ਵਿੱਚ ਬਣਾਇਆ ਹੋਇਆ ਜੀ। ਓਕੇ ਅੰਗਰੇਜ਼ਾਂ ਨੇ ਬਣਾਇਆ ਸੀ ਇਹ ਜੀ। ਓਕੇ ਹਾਂਜੀ ਹਾਂਜੀ, ਤੇ ਇਹ ਵੀ ਹਜੇ ਅਧੂਰਾ ਹੈ, ਇਹਦੇ ਵੀ ਕੰਮ ਹੋ ਰਿਹਾ। ਉੱਥੋਂ ਦੱਸਿਆ ਅੱਛਾ ਇਹ ਵੀ ਹਜੇ ਥੋੜਾ ਟਾਈਮ, ਹਾਂ ਟਾਈਮਿੰਗ ਕਰਕੇ ਐਕਚੁਅਲੀ ਪਤਾ ਕੀ ਹੁੰਦਾ, ਜਿਵੇਂ ਆਪਾਂ ਕਹਿ ਦਈਏ ਵੀ ਜਾਂ ਤਾਂ ਬੰਦਾ ਇੱਕ ਹੀ ਲਾਈਨ ਚੁੰਦਾ, ਜਿਵੇਂ ਆਪਾਂ ਕਹਿ ਦਈਏ ਜਾਂ ਤਾਂ ਇਹਨਾਂ ਦੀ ਪ੍ਰੋਪਰਲੀ ਇਹ ਲੈਣ ਹੁੰਦੀ, ਫਿਰ ਤਾਂ ਸਭ ਪ੍ਰੋਜੈਕਟ ਤਿਆਰ ਹੋਣੇ ਸੀਗੇ। ਹੁਣ ਜਿਵੇਂ ਸਕੂਲ ਟੀਚਰ ਵੀ ਹੈਗੇ ਆ, ਉੱਧਰਲਾ ਵੀ ਦੇਖਣਾ ਪੈਂਦਾ, ਫ੍ਰੀ ਟਾਈਮ ਵਿੱਚ ਆਪਦਾ ਟਾਈਮ ਕੱਢ ਕੇ ਫਿਰ ਇਹ ਚੀਜ਼ਾਂ ਤਿਆਰ ਕਰਨੀਆਂ ਪੈਂਦੀਆਂ। ਇਹ ਬੁਰਜ ਅਲ ਅਰਬ ਹੈ ਦੁਬਈ ਦੇ ਵਿੱਚ, ਬੁਰਜ ਖਲੀਫਾ, ਬੁਰਜ ਅਲ ਅਰਬ ਜੀ, ਬੁਰਜ ਅਲਬ। ਓਕੇ ਓਕੇ, ਇੱਕ ਬੁਰਜ ਖਲੀਫਾ ਵੀ ਹੈਗਾ ਮਨ। ਹਾਂਜੀ ਹਾਂਜੀ, ਇਹ ਜਿਹੜਾ ਆਪਾਂ ਕਹਿੰਦੇ ਦੁਨੀਆ ਦਾ ਸਭ ਤੋਂ ਮਹਿੰਗਾ ਹੋਟਲ ਹੈ, ਹੋਟਲ ਮਾਲ ਜਿਵੇਂ ਆਪਾਂ ਕਹਿੰਦੇ ਹਾਂ। ਹਾਂਜੀ ਹੋਟਲ ਮਾਲ ਕਮਰੇ ਆ ਬਹੁਤ ਹੀ, ਵੀ ਜਿਵੇਂ ਆਪਾਂ ਸ਼ੋ ਪੀਸ ਦੇ ਆਈਟਮ ਜਿੱਥੇ ਮਰਜ਼ੀ ਲਾ ਸਕਦੇ ਹਾਂ, ਤੇ ਫਿਰ ਨਾਲੇ ਐਵੇਂ ਵੀ ਇਹ ਚੀਜ਼ਾਂ ਉਹ ਨਹੀਂ ਕਿਹੜੇ ਤੁਹਾਨੂੰ ਮਾਰਕੀਟ 'ਚੋਂ ਮਿਲਣਗੀਆਂ, ਇਹ ਮਾਰਕੀਟ 'ਚੋਂ ਨਹੀਂ, ਖੁਦ ਘਰੇ ਤਿਆਰ ਕੀਤੀਆਂ ਇਹ ਚੀਜ਼ਾਂ। ਹੋਰ ਹੋ ਜੀ ਕੁਛ ਮਰਜ਼ੀ ਕਰੀ ਜਾਓ, ਇਹ ਖਰਾਬ ਨਹੀਂ ਹੋਣ ਵਾਲੀ ਚੀਜ਼। ਓਕੇ ਓਕੇ, ਲੋ ਜੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਬੜੀ ਵਧੀਆ। ਆ ਦੇਖੋ ਮਾੜਾ ਕੈਮਰੇ ਨੂੰ ਉੱਪਰ ਫੋਕਸ ਕਰੋ ਮਾੜਾ, ਦੇਖੋ ਕਿੱਡਾ ਵਧੀਆ ਹਿਰਨ ਦਾ ਮਤਲਬ ਅਗਲਾ ਫੇਸ ਤਿਆਰ ਕੀਤਾ ਹੋਇਆ ਹੈਗਾ, ਤੇ ਇਹ ਬਿਲਕੁਲ ਹੋਮ ਮੇਡ ਹੀ ਆ, ਮਤਲਬ ਇਹ ਇਹਦੇ 'ਚ ਕੋਈ ਸ਼ੱਕ ਨਹੀਂ ਗਾ ਵੀ ਜੇ ਆਪਾਂ ਕਹਿ ਦਈਏ ਵੀ ਮਾਰਕੀਟ 'ਚੋਂ ਖਰੀਦਿਆ, ਇਹ ਮਾਰਕੀਟ 'ਚੋਂ ਨਹੀਂ, ਭਾਜੀ ਨੇ ਖੁਦ ਘਰੇ ਤਿਆਰ ਕੀਤਾ ਹੋਇਆ। ਭਾਜੀ ਵੈਸੇ ਇਹਦੀ ਕਲਰਿੰਗ ਵਾਲਾ ਜਿਹੜੀ ਤੁਸੀਂ ਕੀਤੀ ਹੈ ਨਾ, ਮੈਨੂੰ ਬਹੁਤ ਪਿਆਰੀ ਲੱਗੀ ਹੈ, ਦੇਖਣ 'ਚ ਬਿਲਕੁਲ ਜੈਨੂਅਨ ਲੱਗਦਾ ਸੀ। ਹਾਂਜੀ ਵੈਸੇ ਇਹ ਮੇਰੀ ਕੋਸ਼ਿਸ਼ ਇਹੀ ਸੀਗੀ ਵੀ ਇਹਨੂੰ ਆਪਾਂ ਜਿੰਨਾ ਵੀ ਹੋ ਸਕੇ ਜੈਨੂਅਨ ਬਣਾਇਆ ਜਾਵੇ। ਇਹ ਜਿਹੜਾ ਆਪਾਂ ਨਿੰਮ ਦੀ ਲੱਕੜ ਦੇ ਵਿੱਚੋਂ ਕੱਢ ਕੇ ਤਿਆਰ ਕੀਤਾ ਹੋਇਆ ਸਾਰਾ ਲੱਕੜ ਦਾ। ਅੱਛਾ ਨਿੰਮ ਦੀ ਲੱਕੜ ਸਾਰਾ ਤਿਆਰ ਕੀਤਾ। ਹਾਂਜੀ ਡੀਅਰ, ਇਹ ਹੈਡ ਕਹਿ ਦਿੰਦੇ ਹਾਂ ਆਪਾਂ। ਓਕੇ ਓਕੇ, ਫਿਰ ਦਾ ਸਰ ਇਹ ਸਾਰਾ ਓਰੀਜਨਲ ਹੈ ਜੀ। ਓਕੇ ਬਿਲਕੁਲ ਲੱਕੜ ਹੈ ਇਹਦੇ ਤੇ, ਇਹ ਪੇਂਟ ਵਗੈਰਾ ਵੀ ਖੁਦ ਹੀ ਕੀਤਾ? ਹਾਂ ਪੇਂਟ ਵਗੈਰਾ ਸਾਰਾ। ਹਾਂਜੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਵੀ ਦੇਖੋ ਜਿਵੇਂ ਜਿਹੜੇ ਮਾਡਲ ਤਿਆਰ ਕੀਤੇ ਇਹ ਤਾਂ ਕੀਤੇ ਕੀਤੇ ਆ, ਵੈਸੇ ਮਤਲਬ ਭਾਜੀ ਪੇਂਟਿੰਗ ਵਗੈਰਾ ਵੀ ਕਰ ਲੈਂਦੇ, ਜਿਵੇਂ ਪੇਂਟਿੰਗ ਵਗੈਰਾ ਆਪਾਂ ਜਿਵੇਂ ਵਾਲ ਤੇ ਕਰ ਲਈ। ਆਹ ਦੇਖੋ ਆਹ ਪੇਂਟਿੰਗ ਤਿਆਰ ਕੀਤੀ ਹੋਈ ਜਿਹੜੀ, ਆਹ ਦੇਖੋ ਇਹ ਹੈਂਡਮੇਡ ਹੀ ਪੇਂਟਿੰਗ ਆ। ਆਪਾਂ ਤੁਹਾਨੂੰ ਪੇਂਟਿੰਗ ਦੇ ਵੈਸੇ 2-3 ਤਸਵੀਰਾਂ ਹੋਰ ਵੀ ਦਿਖਾਊਂਗਾ ਮੈਂ ਬਣੀਆਂ ਹੋਈਆਂ। ਵੈਸੇ ਮਤਲਬ ਕਹਿਣ ਦਾ ਭਾਵ ਜੋ ਵੀ ਇਸ ਕਮਰੇ 'ਚ ਆਏ ਜ਼ਿਆਦਾਤਰ ਚੀਜ਼ਾਂ ਮਤਲਬ ਆਪਦੀਆਂ ਤਿਆਰ ਕੀਤੀਆਂ ਹੋਈਆਂ ਖੁਦ ਦੀਆਂ। ਤੇ ਇੱਕ ਪਿਛਲੇ ਪਾਸੇ ਮੈਂ ਤੁਹਾਨੂੰ ਕਲੈਕਸ਼ਨ ਦਿਖਾਉਂਦਾ, ਉੱਧਰ ਦੇਖੋ ਪਿਛਲੇ ਪਾਸੇ ਆਹ ਕਲੈਕਸ਼ਨ ਦੇਖੋ, ਇਹ ਸਾਰਾ ਪਿੱਤਲ ਦਾ ਸਮਾਨ ਹੈਗਾ। ਤੇ ਆਹ ਭਾਜੀ ਤੁਸੀਂ ਇਹਦੇ ਬਾਰੇ ਦੱਸ ਰਹੇ ਸੀਗੇ, ਮਤਲਬ ਇਹ ਜਿਹੜੀ ਲਾਲਟੈਨ ਹੈ ਇਹ ਸਾਡਾ ਪਿੰਡ ਜਿਹੜਾ ਗਿੱਲਾਂ ਦਾ ਹੈ। ਓਕੇ, ਜਿਸਨੇ ਗਿੱਲਾਂ ਇਹ ਸਾਡੇ ਪਾਕਿਸਤਾਨ ਦੇ ਵਿੱਚੋਂ ਆਏ ਹੋਏ ਹੈ, ਉਹ ਜਿਹੜਾ ਆਪਣਾ ਮਲਦਾਨੀਆ ਪਿੰਡ ਹੈ ਵਾਲਾ। ਹਾਂਜੀ ਗਿੱਲਾਂ ਦਾ, ਇਹ ਪਹਿਲਾਂ ਪੁਰਾਣਾ ਆਲਰੇਡੀ ਜਿਹੜਾ ਮੁਸਲਮਾਨ ਸੀ ਇੱਥੋਂ, ਉਹ ਜਿਹੜੇ ਇੱਥੋਂ ਜਿਹਨੂੰ 1947 ਵੇਲੇ ਚਲੇ ਗਏ। ਠੀਕ ਹੈ, ਉਹ ਚਲੇ ਗਏ ਉਧਰੋਂ ਪਾਕਿਸਤਾਨ ਦੇ ਵਿੱਚੋਂ, ਜਿਹੜੇ ਗਿੱਲਾਂ ਇਹ ਸਾਰੇ ਭਰਾ ਸਾਡੇ, ਇਹ ਉਹਨਾਂ ਦੇ ਇੱਕ ਸਾਡਾ ਮਿੱਤਰ ਹੈ ਜਗਮੀਤ ਸਿੰਘ, ਓਕੇ ਆਪਣਾ ਗੁਆਂਢੀ ਵੀ ਆ ਉਹ, ਓਕੇ ਉਹਨਾਂ ਦੇ ਦਾਦਾ ਜੀ ਇਹ ਨਾਲ ਲੈ ਕੇ ਆਏ ਸੀ ਉਦੋਂ। ਅੱਛਾ ਜੀ, ਉਹ ਫਿਰ ਬਹੁਤ ਸਾਰ ਉਹਨਾਂ ਦੇ ਘਰੇ ਪਈ ਸੀ, ਹੁਣ ਉਹਨਾਂ ਨੇ ਮੈਨੂੰ ਗਿਫਟ ਦਿੱਤਾ। ਅੱਛਾ ਤੁਹਾਨੂੰ ਹੀ ਗਿਫਟ ਕਰਤੀ, ਉਹਨਾਂ ਨੇ ਕਿਹਾ ਵੀ ਸਪੈਸ਼ਲ ਉੱਧਰ ਦੀ ਹੈ ਨਾ ਪਾਕਿਸਤਾਨ ਦੀ, ਤੁਸੀਂ ਸਾਂਭ ਸਕਦੇ ਹੋ। ਓਕੇ, ਤੇ ਵੀ ਸਾਡੇ ਟੁੱਟ ਟੁੱਟ ਨਾ ਜਾਏ। ਹਾਂ ਉਹਨਾਂ ਨੂੰ ਐ ਹੁੰਦਾ ਤੁਸੀਂ ਤਾਂ ਕਲੈਕਟ ਕਰਦੇ ਹੋ ਚੀਜ਼ਾਂ, ਧੰਨਵਾਦ ਕਰਦੇ ਵੀ ਉਹਨਾਂ ਨੇ ਇੰਨਾ ਚਿਰ ਸਾਂਭੀ ਕਿਵੇਂ। ਬਿਲਕੁਲ ਜੀ, ਇਹ ਪੁਰਾਣੀ ਚੀਜ਼ ਅਗਲਾ ਦਿੰਦਾ ਨਹੀਂ, ਅਗਲਾ ਕਹਿੰਦਾ ਪਾਕਿਸਤਾਨ ਸਾਡੇ ਦਾਦਾ ਜੀ ਲਿਆਏ ਸੀ। ਬਿਲਕੁਲ ਜੀ ਬਿਲਕੁਲ, ਅਗਲੇ ਨੂੰ ਯਾਦ ਨਿਸ਼ਾਨੀ ਹੁੰਦੀ ਕਿਸੇ ਦੀ, ਵਿਸ਼ੇਸ਼ ਤੌਰ ਤੇ ਸ਼ੁਕਰਾਨਾ ਕਰਦਾ। ਹੁਣ ਜਿਹੜੀਆਂ ਆਹ ਚੀਜ਼ਾਂ ਤੁਸੀਂ ਇਹ ਸਾਰੀਆਂ ਅਲੱਗ ਅਲੱਗ ਜਗ੍ਹਾ ਤੋਂ ਕਲੈਕਟ? ਹਾਂਜੀ ਹਾਂਜੀ, ਇਹ ਬਹੁਤ ਕਿਤੋਂ ਕਿਤੋਂ ਜਾ ਕੇ ਵੀ ਇਹਨਾਂ ਦੇ ਪਿੱਛੇ ਵੀ ਇੱਕ ਹਿਸਟਰੀ ਵਗੈਰਾ ਹੁੰਦੀ ਹੈ ਸਾਰੀ, ਹੈ ਨਾ। ਜਿਵੇਂ ਕੋਈ ਕਿਤੇ ਇੱਕ ਗੱਲ ਹੋਰ, ਜਿਵੇਂ ਭਾਜੀ ਕਿਸੇ ਵੀ ਜਗ੍ਹਾ ਤੇ ਘੁੰਮਣ ਜਾਂਦੇ ਆ, ਅਗਰ ਇਹਨਾਂ ਨੂੰ ਉੱਥੋਂ ਦੀ ਕੋਈ ਵੀ ਵਧੀਆ ਚੀਜ਼ ਲੱਗੀ ਵੀ ਯਾਰ ਇਹ ਚੀਜ਼ ਮੇਰੇ ਕੋਲ
ਤੇ 1975 ਚ ਨਹੀਂ, 75 ਸਾਲ ਉਹਨਾਂ ਦੀ ਉਮਰ 75 ਸਾਲ ਓਕੇ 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 ਉਹ ਚੌਥੀ ਸੀ, ਉਹ ਚੌਥੀ ਕਲਾਸ ਦੇ ਵਿੱਚ ਪੜ੍ਹਦੇ ਸੀ, ਕਹਿੰਦੇ ਵੀ ਸਾਡੇ ਬਾਪੂ ਜੀ ਖਰੀਦ ਕੇ ਲਿਆਏ ਸੀ ਤੇ ਉਹਨਾਂ ਤੋਂ ਵੀ ਪਹਿਲਾਂ ਦਾ ਖਰੀਦਿਆ ਹੋਇਆ। ਹਾਂਜੀ ਹਾਂਜੀ, ਵੀ ਘੱਟੋ ਘੱਟ ਮੰਨ ਲਈਏ ਚਲੋ ਵੀ 100 ਸਾਲ ਪੁਰਾਣਾ ਤਾਂ ਹੈਗਾ ਇਹ, ਫਿਰ ਵੀ ਸਾਂਭਿਆ ਹੋਇਆ ਹੈਗਾ ਉਸ ਤਰ੍ਹਾਂ ਚੀਜ਼ਾਂ। ਇਹ ਆਈ ਆ ਵੀ ਜਿਹੜੇ ਬੰਦੇ ਨੂੰ ਇਸਦੀ ਵੈਲਿਊ ਦਾ ਪਤਾ ਹੈ ਉਹਨੇ ਤਾਂ ਸਾਂਭਿਆ ਹੋਇਆ, ਨਹੀਂ ਤਾਂ ਕਈ ਵਾਰੀ ਆਪਣੇ ਘਰੇ ਪਈਆਂ ਦੀ ਚੀਜ਼ਾਂ ਉਹ ਹੀ ਰੁੜਦੀਆਂ ਰਹਿੰਦੀਆਂ, ਬੜੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ। ਇਹ ਖੁੰਡਾ ਵੀ ਮੇਰਾ ਹੱਥ ਦਾ ਤਿਆਰ ਕੀਤਾ ਹੋਇਆ, ਆਹ ਦੇਖੋ। ਦੇਖੋ ਇਹ ਖੁੰਡ ਤੁਸੀਂ ਮੇਲਿਆਂ ਮੂਲਿਆਂ 'ਚ ਵੇਖਦੇ ਹੋਣੇ ਵੀ ਕੀ ਨਾਮ ਦਾ ਕੋਕੇ ਕੁੱਕੇ ਲਾ ਕੇ ਤਿਆਰ ਕੀਤੇ ਹੁੰਦੇ ਆ, ਪਰ ਤਾਂ ਭਾਜੀ ਨੇ ਖੁਦ ਆਪਦੇ ਹੱਥ ਨਾਲ ਤਿਆਰ ਕੀਤੀ ਹੋਈ ਸਾਰੇ ਉੱਤੇ ਜਿੰਨੀ ਵੀ ਵਰਕਿੰਗ ਵਗੈਰਾ ਹੋਈ ਹੈ ਇਹ ਖੁਦ ਇਹਨਾਂ ਨੇ ਆਪ ਤਿਆਰ ਕੀਤੀ ਹੈ ਇਹ। ਤੇ ਆਹ ਪਿੱਤਲ ਵੀ ਇਹਨਾਂ ਨਾਲ ਰੱਖਿਆ ਭਾਜੀ ਸਾਰਾ ਪਿੱਤਲ ਹੈ ਜੀ। ਓਕੇ, ਹਾਂ ਅੱਜ ਹੁਣ ਆਹ ਤਾਂ ਤੁਹਾਨੂੰ ਦੇਖਣ ਨੂੰ ਵੈਸੇ ਮੋਸਟਲੀ ਬਹੁਤ ਘੱਟ ਮਿਲਦਾ ਅੱਜ ਕੱਲ੍ਹ, ਜਿਵੇਂ ਪਹਿਲਾਂ ਵਾਲੇ ਜ਼ਮਾਨੇ ਜਿਵੇਂ ਚੱਲਦਾ ਹੁੰਦਾ ਸੀਗਾ ਟੈਲੀਫੋਨ ਵਗੈਰਾ ਜਾਂ ਅੰਗਰੇਜ਼ਾਂ ਦੇ ਟਾਈਮ ਵੇਲੇ ਦਾ, ਉਹ ਤੱਕ ਹਜੇ ਤੱਕ ਵੀ ਤੁਸੀਂ ਕਲੈਕਟ ਕਰ ਰਹੇ। ਇਹ ਭਾਜੀ ਕਿੱਥੋਂ ਕਲੈਕਟ ਕੀਤਾ ਸੀ? ਲੁਧਿਆਣੇ ਤੋਂ ਮੰਗਾਇਆ ਸੀ। ਅੱਛਾ, ਲੁਧਿਆਣੇ ਤੋਂ ਮੰਗਾਇਆ ਸੀਗਾ। ਓਕੇ, ਹਾਂ ਇਹ ਤਾਂ ਜੀ ਬਿਲਕੁਲ, ਜਿਹੜੀ ਜਿਹੜੀ ਚੀਜ਼ ਦਾ ਆਪਾਂ ਨੂੰ ਸ਼ੌਂਕ ਹੁੰਦਾ ਹੈਗਾ, ਫਿਰ ਕਹਿੰਦੇ ਆ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਇੱਥੇ ਮੈਂ ਡਾਕੂ ਰਖਾਉਣਾ ਤੁਹਾਨੂੰ, ਕਾਟਾ ਕੂ ਹੈ ਜੀ। ਓਕੇ, ਇਹ ਮੇਰੇ ਨਾਨਾ ਜੀ ਜਦੋਂ 47 ਵੇਲੇ ਪੂਰੇ ਭਰ ਜਵਾਨ ਸੀਗੇ ਜੀ। ਓਕੇ ਓਕੇ, ਤੇ ਉਹ ਜਦੋਂ ਹਿੰਦੂ ਮੁਸਲਮਾਨ ਨੇ ਲੜਾਈ ਉਹ ਕਹਿੰਦੇ ਹੁੰਦੇ ਸੀ ਲੱਗੀ ਹੈ ਵੀ, ਉਦੋਂ ਉਹਨਾਂ ਨੇ ਸਪੈਸ਼ਲ ਤਿਆਰ ਕਰਾਏ ਦੇ ਵਿੱਚ ਕੋਕੇ ਲੱਗੇ ਹੋਏ ਆ ਬਕਾਇਦਾ। ਅੱਛਾ, 1947 ਜੀ? ਹਾਂਜੀ, 1947 ਦੇ ਵਿੱਚ ਉਹਨਾਂ ਨੇ ਆਪ ਤਿਆਰ ਕਰਾਇਆ ਸੀਗਾ ਪੂਰਾ ਸ਼ੌਂਕ ਨਾਲ। ਅੱਛਾ, ਵੀ ਆਪਦੀ ਸੇਫਟੀ ਵਾਸਤੇ ਜੀ ਆਪਾਂ ਕਹਿ ਦਿੰਦੇ ਆ ਜੀ। ਹਾਂ ਬਿਲਕੁਲ ਜੀ। ਆਹ ਦੇਖੋ ਇਹਨਾਂ ਦੀ ਇੱਕ ਹਿਸਟਰੀ ਆ ਵੀ 1947 ਚ ਜਦੋਂ ਜੰਗ ਲੱਗੀ ਸੀਗੀ, ਜਦੋਂ ਭਾਰਤ ਤੇ ਪਾਕਿਸਤਾਨ ਆਜ਼ਾਦ ਹੋਇਆ ਸੀਗਾ, ਤੇ ਉਦੋਂ ਉਹਨਾਂ ਨੇ ਆਪਦੀ ਸੇਫਟੀ ਲਈ ਖੁਦ ਤਿਆਰ ਕੀਤਾ ਹੋਇਆ ਸੀਗਾ, ਤੇ ਅੱਜ ਵੀ ਇਹ ਦੇਖ ਲਓ ਪੂਰਾ ਵਧੀਆ ਪਿਆ, ਕਿਉਂਕਿ ਉਸ ਟਾਈਮ ਦਾ ਜਿਹੜਾ ਲੋਹਾ ਹੁੰਦਾ ਸੀ ਨਾ, ਵਾਕਈ ਕਹਿੰਦੇ ਆ ਵੀ ਯਾਰ ਪੁਰਾਣੀਆਂ ਚੀਜ਼ਾਂ ਪੁਰਾਣੀਆਂ ਹੀ ਹੁੰਦੀਆਂ ਹੈਗੀਆਂ। ਇਹ ਤਿੱਖਾ ਬਹੁਤ ਜ਼ਿਆਦਾ ਜੀ, ਬਹੁਤ ਵਾਰੀ ਮੇਰੇ ਬਚ ਚੁੱਕਿਆ, ਇੰਨਾ ਤਿੱਖਾ ਜ਼ਿਆਦਾ ਕਿਤੇ ਰੇਤਿਆ ਨਹੀਂ, ਆਪਾਂ ਇਹਨੂੰ ਕਿਤੇ ਸਾਫ਼ ਨਹੀਂ ਕੀਤਾ ਜੀ। ਅੱਛਾ, ਵੈਸੇ ਮਤਲਬ ਜਿਵੇਂ ਤਾਂ ਜਿਵੇਂ ਉਹਨਾਂ ਦੀ ਉਹ ਵੀ ਕੰਡੀਸ਼ਨ ਹੈ ਇਹਦੀ। ਹਾਂ ਜੀ, ਇਹਦੀ ਹਾਲਤ ਹੈ। ਦੇਖੋ ਪੁਰਾਣੇ ਟਾਈਪ ਦੀ, ਦੇਖੋ ਚਲੋ ਤੁਹਾਨੂੰ ਆਪਾਂ ਹੋਰ ਚੀਜ਼ਾਂ ਵੀ ਦਿਖਾਉਂਦੇ ਹਾਂ ਇਹਦੇ 'ਚ, ਅਤੇ ਜਿਵੇਂ ਦੇਖੋ ਅੱਜ ਕੱਲ੍ਹ ਦਾ ਮਾਡਰਨ ਜ਼ਮਾਨਾ, ਹਰੇਕ ਬੰਦਾ ਚਾਹੁੰਦਾ ਵੀ ਮੇਰੇ ਘਰ ਲੇਟੈਸਟ ਤੋਂ ਲੇਟੈਸਟ ਚੀਜ਼ ਆਵੇ, ਚਾਹੇ LCD ਹੋਵੇ ਚਾਹੇ ਮੋਬਾਈਲ ਵਗੈਰਾ ਹੋਵੇ, ਪਰ ਇਹਨਾਂ ਦੀ ਭਾਜੀ ਦੀ ਇਹ ਮਤਲਬ ਇੱਛਾ ਹੁੰਦੀ ਹੈ ਵੀ ਮੇਰੇ ਘਰ ਸਭ ਤੋਂ ਪੁਰਾਣੀ ਚੀਜ਼ ਆਵੇ, ਵੀ ਮੰਨ ਕੇ ਚਲੋ ਕੋਈ 100 ਸਾਲ ਪੁਰਾਣੀ, 150 ਸਾਲ ਪੁਰਾਣੀ, ਵੀ ਜਿਹਨਾਂ ਨੂੰ ਆਪਾਂ ਕੁਲੈਕਟ ਕਰਕੇ ਰੱਖ ਸਕਦੇ ਹਾਂ। ਆਹ ਦੇਖੋ ਕਿੱਡੀ ਵਧੀਆ ਚੀਜ਼, ਪਿੱਛੇ ਇਹਨਾਂ ਨੇ ਜਿਵੇਂ ਆਹ ਪਿੱਤਲ ਦੇ ਭਾਂਡੇ ਸਭ ਇਹ ਕੁਲੈਕਟ ਕਰਕੇ ਰੱਖ ਰੱਖੇ ਹੈਗੇ ਆ। ਆ ਜੀ, ਹੁਣ ਸਾਡਾ ਮਿੱਤਰ ਸੀ ਕੋਈ 1884 ਦੀ ਹੈ ਜੀ ਇਹ, ਮੈਂ ਉਹਦੇ ਕੋਲ ਚਲਾ ਗਿਆ। ਓਕੇ, ਉਹਦੇ ਸਹੁਰੇ ਚਲੇ ਗਏ, ਉਹਨਾਂ ਨੇ ਸਾਨੂੰ ਇਹ ਕਹਿੰਦੇ ਵੀ 3 ਬੱਟੇ ਜਿਹੜੇ ਵੀ ਸਾਡੇ ਪਤਾ ਨਹੀਂ ਸਦੀਆਂ ਦੇ ਰੁਲਦੇ ਫਿਰਦੇ ਆ। 1884 ਦੇ, 1884 ਬਕਾਇਦਾ ਡੇਟ ਲਿਖੀ ਹੋਈ ਇਹਨਾਂ ਦੇ ਉੱਤੇ। ਓਕੇ, ਇਹ ਘੱਟੋ ਘੱਟ ਦੇਖ ਲਓ 150 ਸਾਲ ਪੁਰਾਣੇ ਆ, ਫਿਰ ਵੀ ਲੋਕਾਂ ਨੇ ਸਾਂਭ ਰੱਖੇ ਹੈਗੇ। ਹਾਂਜੀ, ਇਹ ਇਹਨਾਂ ਨੇ ਮੈਨੂੰ ਗਿਫਟ ਕਰਤੇ ਜੀ। ਓਕੇ, ਵੀ ਸਾਡੇ ਘੁੰਮ ਜਾਣਗੇ ਜੀ। ਚਲੋ ਜੀ, ਤੁਹਾਨੂੰ ਇੱਕ ਹੋਰ ਆਈਟਮ ਬੜੀ ਵਧੀਆ ਦਿਖਾਉਣਾ ਹੈਗਾ ਬਈ, ਜਿਵੇਂ ਹੁਣ ਆਹ ਦੇਖੋ ਮੇਰੇ ਪਿਛਲੇ ਪਾਸੇ ਦੇਖੋ ਤੁਸੀਂ, ਇਹ ਤੁਸੀਂ ਮੋਸਟਲੀ ਜ਼ਿਆਦਾਤਰ ਜਾਂ ਤਾਂ ਗਾਣਿਆਂ ਵਗੈਰਾ 'ਚ ਦੇਖੀ ਹੋਣੀ ਜਾਂ ਤੁਸੀਂ ਦੇਖੀ ਹੋਣੀ ਫਿਲਮਾਂ ਵਗੈਰਾ 'ਚ, ਜਿਹੜੀਆਂ ਪੁਰਾਣੀਆਂ ਫਿਲਮਾਂ ਅੱਜ ਕੱਲ੍ਹ ਜੋ ਫਿਲਮਾਂ ਬਣ ਰਹੀਆਂ ਹੈਗੀਆਂ, ਜ਼ਿਆਦਾਤਰ ਪੁਰਾਣਾ ਪੰਜਾਬ ਜਾਂ ਦਿਖਾਉਂਦੇ ਆ ਨਾ, ਉਹਨਾਂ 'ਚ ਇਹ ਚੀਜ਼ਾਂ ਬੜੀਆਂ ਯੂਜ਼ ਕਰਦੇ ਹੈਗੇ ਆ, ਅੱਜ ਕੱਲ੍ਹ ਦੇ ਟਾਈਮ 'ਚ ਤਾਂ ਬਿਲਕੁਲ ਵੀ ਨਹੀਂ ਗਿਆ, ਅਤੇ ਇਹ ਚੀਜ਼ ਨੂੰ ਫਿਰ ਵੀ ਮਤਲਬ ਕਿੰਨਾ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ ਹੈਗਾ। ਆਹ ਦੇਖੋ ਵੀ ਪਹਿਲਾਂ ਵਾਲੇ ਜਿਵੇਂ ਅੱਜ ਕੱਲ੍ਹ ਤਾਂ ਥੋੜਾ ਟਾਈਮ ਪਹਿਲਾਂ ਤਾਂ ਐਡੀਕਾਸਟ ਵੀ ਚੱਲਦੀ ਹੁੰਦੀ ਸੀ, ਉਸ ਨੂੰ ਮੋਡੀਫਾਈ ਕਰਕੇ ਮੁੜ ਕੇ ਪੈਨ ਡਰਾਈਵ ਵੀ ਹੋ ਗਿਆ, ਪੈਨ ਡਰਾਈਵਾਂ ਤੋਂ ਮੁੜ ਕੇ ਚਿੱਪ ਵੀ ਆ ਗਈਆਂ, ਅਤੇ ਪਹਿਲਾਂ ਵੀ ਐਡੇ ਐਡੇ ਤਵੇ ਚੱਲਦੇ ਸੀ, ਇਹਦੇ ਵਿੱਚ ਹਾਰਡਲੀ ਮੈਨੂੰ ਲੱਗਦਾ 4 ਤੋਂ 5 ਗਾਣੇ ਮਸਾਂ ਹੀ ਹੁੰਦੇ ਹੁੰਦੇ, ਹੈ ਨਾ ਭਾਈ, ਇੰਨੇ ਕੀ ਹੁੰਦੇ ਹੁੰਦੇ ਇੱਕ ਤਵੇ ਦੇ ਵਿੱਚ? ਬਸ ਇੰਨੇ ਕੀ ਹੁੰਦੇ, 4 ਤੋਂ 5 ਗਾਣੇ ਬਸ ਇੰਨੇ ਕੀ ਹੁੰਦੇ ਆ। ਦੇਖੋ ਆਹ ਚੀਜ਼ ਜਿਵੇਂ ਹੁਣ ਆਪਾਂ ਪਈ ਹੈਗੀ ਆ, ਇਹ ਮਤਲਬ ਅੱਜ ਕੱਲ੍ਹ ਜਿਵੇਂ ਆਪਾਂ ਘਰਾਂ 'ਚ ਰੱਖਦੇ ਹਾਂ ਅਤੇ ਘਰਾਂ 'ਚ ਪਈ ਹੈ ਕਿ ਸ਼ੋ ਪੀਸ ਦੀ ਆਈਟਮ, ਲੋਕੀ ਜਦੋਂ ਬਾਹਰੋਂ ਆ ਕੇ ਕੋਈ ਦੇਖਦਾ ਵਾਕਈ ਦੇਖਦਾ ਵੀ ਬੰਦੇ ਨੇ ਵਾਕਈ ਇਹ ਚੀਜ਼ਾਂ ਕਲੈਕਟ ਕਰ ਰੱਖੀਆਂ ਹੈਗੀਆਂ। ਫਿਰ ਦਿਖਾਉਂਦਾ ਦੇਖੋ ਉਰਲੇ ਪਾਸੇ ਆਹ ਚੀਜ਼ ਪਈ ਆ, ਰੇੜੂ ਆ, ਇਹ ਵੀ ਮਤਲਬ ਤਾਂ ਕਾਫੀ ਪੁਰਾਣਾ ਹੋ ਸਕਦਾ। ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਦੇ ਟਾਈਮ 'ਚ ਤਾਂ ਹੈ ਹੀ ਨਹੀਂ ਇਹ ਚੀਜ਼ਾਂ, ਅੱਜ ਕੱਲ੍ਹ ਤਾਂ ਹੋਮ ਥੀਏਟਰ ਵਗੈਰਾ ਚੱਲ ਗਏ, ਦੂਜੀਆਂ ਆਈਟਮਾਂ ਚੱਲ ਗਈਆਂ। ਹਾਂ, 50-60 ਸਾਲ ਪੁਰਾਣਾ ਤਾਂ 60 ਸਾਲ ਤਾਂ ਮੰਨ ਕੇ ਚੱਲ। ਹਾਂ, ਹੋਊਗਾ ਹਾਰਡਲੀ 50-60 ਸਾਲ ਪੁਰਾਣਾ, ਇੰਨਾ ਤਾਂ ਹੋਊਗਾ। ਆਹ ਦੇਖੋ ਭਾਜੀ ਨੂੰ ਗਾਰਡਨਿੰਗ ਦਾ ਬਹੁਤ ਸ਼ੌਂਕ ਆ, ਵਿੱਚ ਘਰ ਹੀ ਜੋ ਥੋੜ੍ਹੀ ਬਹੁਤ ਆਪਾਂ ਜਿਵੇਂ ਕਹਿੰਦੇ ਸਬਜ਼ੀਆਂ ਵਗੈਰਾ ਲਾ ਰੱਖੀਆਂ। ਭਾਜੀ ਕੀ ਕੋਈ ਬੀਜਿਆ ਹੋਇਆ ਵੈਸੇ ਇਹਨਾਂ 'ਚ? ਇਹ ਬਸ ਆਪਣੇ ਆਮ ਸਬਜ਼ੀਆਂ ਜੀ, ਇੱਕ ਤਾਂ ਫਲਦਾਰ ਬੂਟੇ ਆ, ਇਹਦੇ ਵਿੱਚ ਹੈਗਾ ਜੀ ਬਦਾਮ ਹੈ ਜੀ, ਚੀਕੂ ਹੈ ਜੀ, ਆਲੂ ਬੁਖਾਰਾ ਵਗੈਰਾ ਲੱਗਿਆ ਹੋਇਆ ਜੀ। ਕਿਹਦੇ ਕਿਹਦੇ 'ਚ ਬਦਾਮ ਹੈ? ਇਹਦੇ ਵਿੱਚ ਬਦਾਮ ਹੈ ਜੀ, ਠੰਡ ਤੋਂ ਕਰਕੇ ਕਵਰ ਕੀਤੇ ਹੋਏ। ਓਕੇ ਓਕੇ ਓਕੇ, ਖਜੂਰ ਲਾਈ ਹੋਈ ਹੈ ਜੀ। ਠੀਕ ਹੈ ਜੀ, ਹਾਂਜੀ ਹਾਂਜੀ। ਹੁਣ
अंदर एक स्पैशल चीजा रखी हुई पिछले पास पहला तो सब तो पहला पेंटिंग देखो आ देखो भी वॉल के पूरी वॉल को कवर किया हुआ पेंट बना के कि सोहनी चीज तैयार की खुद इन्होंने आप तैयार की है पेंटिंग ये भी देखने च मतलब पूरी लग रही हैगी है भी प्रोफेसनल काम किया हुआ भी इस तरह जो वाटर मार्क सारा वाटर पेंट होना है ना जी शौक है प्रोपर एक एड्रेस दस दो जो किसी ने वेखन आना हो मेरा नाम सुखेंद्र सिंह जी पिंड बलदानिया जी जिला बठिंडा जी तो आप जो मलोट बादल रोड तो रिंग रोड है जी उत्ते जिहड़ा दूजा चौंक है मुलतानिया मुड़ता जी उतो सारा 3 किलोमीटर है जी मेरा पिंड नाल बीड़ तलाब आता बीड़ तलाब तो अगर 2 किलोमीटर मेरा जिहड़ा पिंड है मुलतानिया जी तुसीं पिंड जाके जो मर्जी सुखविंदर जी का नाम लै दो इन्हां नूं मोस्टली पिंड च जानदी है सारे तो आ देखो तुहानूं एक होर चीज़ दिखाना आ देखो नीचे देखो थोड़ा गैस करो भी ये की चीज़ है हाँ जी जिन्होंने तो ये चीज़ देखी हुई है वो तो नाल दी नाल गैस कर लेंगे भी की चीज़ है चलो मैं तुम्हें दसदा ये मॉडल तैयार किया हुआ बठिंडे का किले का जो भी बठिंडे की अपनी सब तो ज़्यादा फेमस चीज़ बठिंडे का किला है किला मुबारक ये वो सारा मॉडल तैयार किया हुआ है आ देखो भी प्रोपरली जिस तरह ना भी अंदर जिम्मे इतने गुरद्वारा साहब बना रखे है जिम्मे कंधा वगैरह सारा मॉडल तैयार किया हुआ काफ़ी व्डा ये खुद इन्होंने आपके हाथ ना तैयार किया हुआ मॉडल यही मतलब ये छोटी छोटी तोपा वगैरा बना के देखो आ रही उधर पिछले पास हाँ इस चार तोपा तैयार की जो सब तो देखो एंट्री गेट है ना जिम्मे नॉर्मल है उतों का उस चीज न बिलकुल कॉपी किया हो जिम्मे आप कह दी डिटो कॉपी ए बारे दसो भाजी सू माड़ा मोटा कुछ हाँ जी ਇਹ ਕਿਲ੍ਹਾ ਮੁਬਾਰਕ ਬਠਿੰਡਾ ਹੈ ਜੀ ਆਪਣੇ ਬਠਿੰਡੇ ਦੇ ਵਿੱਚ ਸਥਿਤ ਹੈ ਬਹੁਤ ਪੁਰਾਣੀ ਇਮਾਰਤ ਹੈ 11-12 ਸਾਲ ਪੁਰਾਣੀ ਦੱਸ ਰਹੀ ਇਹਨੂੰ ਹਾਂਜੀ ਹਾਂਜੀ ਜਿਵੇਂ ਮੁੱਢਲੀਆਂ ਸਦੀਆਂ ਦੇ ਵਿੱਚ ਇਹ ਕੱਚਾ ਹੁੰਦਾ ਸੀ ਅਤੇ ਉਸ ਤੋਂ ਬਾਅਦ ਜਿਹੜਾ 11ਵੀਂ ਸਦੀ ਦੇ ਵਿੱਚ ਇਹਨੂੰ ਪੱਕਾ ਕਰ ਦਿੱਤਾ ਓਕੇ ਓਕੇ ਅਤੇ ਇਹ ਮੈਂ 2004 ਦੇ ਵਿੱਚ ਮੇਰੀ ਤਮੰਨਾ ਸੀ ਵੀ ਇਹਨੂੰ ਆਪਾਂ ਤਿਆਰ ਕਰੀਏ ਅੱਛਾ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤੁਸੀਂ ਇਹੀ ਚੀਜ਼ ਤਿਆਰ ਕੀਤੀ ਹਾਂਜੀ ਹਾਂ ਮਤਲਬ ਇਸ ਚੀਜ਼ ਤੋਂ ਇਹਨਾਂ ਨੇ ਭਾਜੀ ਨੇ ਸਟਾਰਟ ਕੀਤਾ ਸੀਗਾ ਕਿਲੇ ਮੁਬਾਰਕ ਤੋਂ ਪਰ ਇਹਨੂੰ ਬਣਾਉਣ ਲੱਗੇ ਤਾਂ ਤੁਹਾਨੂੰ ਕਾਫੀ ਟਾਈਮ ਲੱਗ ਗਿਆ ਹੁਣ ਮੇਰੀ ਇਤਰਾਜ਼ ਵੀ 2004 ਦੇ ਵਿੱਚ ਇਹਨੂੰ ਤਿਆਰ ਕਰ ਗਏ ਜੀ ਓਕੇ ਪਰ ਇਹ ਮੈਨੂੰ ਸੋਚਦੇ 2014 ਦੇ ਵਿੱਚ ਇਹਨੂੰ ਮੈਂ ਸ਼ੁਰੂ ਕੀਤਾ ਜੀ 2010 ਮੇਰੇ ਜਿਹੜੇ 10 ਸਾਲ ਇਹਦੇ ਉੱਤੇ ਸਟੱਡੀ ਕੀਤੀ ਹੈ ਸਿਰਫ ਵੀ ਉਸ ਜਗ੍ਹਾ ਉਸ ਜਗ੍ਹਾ ਦਾ ਜਾਇਜ਼ਾ ਲੈ ਕੇ ਪੂਰਾ ਕਿਸ ਤਰ੍ਹਾਂ ਬਣਾਉਣਾ ਹੈ ਕਿਉਂਕਿ ਜੋ ਪਹਿਲੀ ਚੀਜ਼ ਆਪਾਂ ਤਿਆਰ ਕਰਦੇ ਹਾਂ ਬੰਦੇ ਨੂੰ ਇਹ ਚੀਜ਼ਾਂ ਦੀ ਨੌਲੇਜ ਲੈਣੀ ਪੈਂਦੀ ਹੈ ਮੈਂ ਕਿਸ ਚੀਜ਼ ਨਾਲ ਬਣਾਉਂਗਾ ਇਹਨੂੰ ਫਿਰ ਉਸ ਤਰ੍ਹਾਂ ਵੀ ਪਹਿਲਾਂ ਉਸ ਚੀਜ਼ ਦਾ ਸਾਰਾ ਗਿਆਨ ਲਿਆ ਉਸ ਤੋਂ ਬਾਅਦ ਇਹਨਾਂ ਨੂੰ 2002 ਚ ਸੋਚਿਆ 2002 ਚ 2004 2004 ਓਕੇ 2000 ਗਾਂ ਜਾ ਕੇ 10 ਸਾਲਾਂ ਬਾਅਦ ਇਹਨੂੰ ਤਿਆਰ ਕੀਤਾ 2014 ਦੇ ਵਿੱਚ ਇਹਨੂੰ ਆਪਾਂ ਤਿਆਰ ਕਰਨ ਲੱਗੇ ਇਹਦੀ ਘੱਟੋ ਘੱਟ 1500 ਆਪਾਂ ਫੋਟੋ ਕੀਤੀ ਜੀ ਓਕੇ ਤੇ 40 ਜਿਹੀਆਂ ਲਗਭਗ ਵੀਡੀਓ ਇਕੱਲੇ ਇਕੱਲੇ ਬੁਰਜ ਤੋਂ ਜਾ ਕੇ ਜਿੱਤੇ ਮੈਂ ਬਠਿੰਡੇ 2011-12 ਦੇ ਵਿੱਚ ਆ ਗਿਆ ਸੀਗਾ ਤੇ 2012 ਦੇ ਵਿੱਚ ਆ ਕੇ ਇਹਨੂੰ 12 ਵਜੇ ਸਕੂਲ ਲੱਗਦਾ ਸਾਡਾ ਪਰਸਨਲ ਨਾਲ ਦੇ ਵਿੱਚ ਸੌਰੀ 7 ਤੋਂ 12 12 ਵਜੇ ਤੋਂ ਬਾਅਦ ਮੈਂ ਉੱਥੇ ਚਲਾ ਜਾਂਦਾ ਸੀ ਕਲਾਸ ਹੈਨਾ ਹਰੇਕ ਐਂਗਲ ਤੋਂ ਜਿਸ ਤਰ੍ਹਾਂ ਮੈਂ ਤਿਆਰ ਕਰਨਾ ਹਰੇਕ ਐਂਗਲ ਤੋਂ ਉਹਦੀ ਫੋਟੋ ਲਈ ਗਈ 40 ਵੀਡੀਓ ਤਿਆਰ ਕੀਤੀਆਂ ਗਈਆਂ ਫਿਰ ਉਹ 40 ਵੀਡੀਓ ਨੂੰ ਦੇਖ ਕੇ ਫੋਟੋ ਨੂੰ ਦੇਖ ਕੇ ਫਿਰ ਆਪਦੇ ਦਿਮਾਗ ਦੇ ਵਿੱਚ ਇੱਕ ਬੰਦਾ ਪਿਕਚਰ ਸੈੱਟ ਕਰ ਲੈਂਦਾ ਵੀ ਇਸ ਤਰ੍ਹਾਂ ਕਰਕੇ ਮੈਂ ਇਹ ਚੀਜ਼ ਮਾਡਲ ਤਿਆਰ ਕਰੂੰਗਾ ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਐਡੀ ਸੋਹਣੀ ਚੀਜ਼ ਤਿਆਰ ਹੋਈ ਹੋਈ ਆ ਅਤੇ ਭਾਜੀ ਮੈਂ ਸੁਣਿਆ ਸੀ ਇਹਨਾਂ ਦਾ ਮਤਲਬ ਰੇਟ ਵੀ ਲੱਗ ਗਿਆ ਸੀਗਾ ਹਾਂਜੀ ਹਾਂਜੀ ਇਹਦਾ ਰੇਟ ਵੀ ਲੱਗ ਗਿਆ ਸੀ ਉਹਦੇ ਬਾਰੇ ਦੱਸਣਗੇ ਭਾਜੀ 14-15 ਜਿਹਦੇ 7 ਮੇਲਾ ਲੱਗਿਆ ਜੀ ਬਾਕੀ ਮਿਹਨਤ ਵੀ ਹੁੰਦੀ ਹੈ ਬੰਦੇ ਨੂੰ 6 ਮਹੀਨੇ ਲੱਗ ਗਏ ਦੇਖੋ ਇਸ ਤੋਂ ਬਾਅਦ ਜਿਵੇਂ ਤਿਆਰ ਹੋਇਆ 1 ਲੱਖ ਰੁਪਏ ਦਾ ਰੇਟ ਲੱਗ ਵੀ ਚੁੱਕਿਆ ਸੀਗਾ ਪਰ ਮੈਨੂੰ ਲੱਗਦਾ ਉਸ ਤੋਂ ਬਾਅਦ ਭਾਜੀ ਨੇ ਮਨ ਬਦਲ ਲਿਆ ਹੋਣਾ ਇੱਛਾ ਹੀ ਨਹੀਂ ਮੈਂ ਸੋਚਿਆ
जिस तरह प्रोपरली तैयार किया ਵੀ ਮੰਨ ਕੇ ਚੱਲੋ ਇਹ ਸਾਈਜ਼ ਹੋਊਗਾ ਹੀ ਮਤਲਬ ਇਹ 5x5 ਹੈ ਅੱਛਾ 5x5 ਦਾ ਤਿਆਰ ਮਾਡਲ ਤਿਆਰ ਕੀਤਾ ਹੋਇਆ ਹੈ मोबाइल च मैं कहना भी इन्ना नहीं पता लग रहा होना है जेनुइनली देखते हैं हरेक कलर एक उठ के आ रहा भी नॉर्मली की होंगे कि जो आप पेंट वगैरह करते हैं थोड़े टाइम बाद वो डल पै जाता पर एवं कोई भी चीज नहीं लग रही मैं हजे भी कलर ए लग रहा भी हरेक कलर उठ के आ रहा है बड़ी सोहनी चीज तैयार की हुई है हूँ जिमें भी पेंटिंग वगैरह का तो इन्होंने काफ़ी टाइम तो पहले का शौक सगा तो उस तो बाद जिम्मे हूँ मॉडलिंग वगैरह आप भी कर लगे जो मॉडल वगैरह बनाए किसी चीज़ का होर मॉडल वगैरह तैयार किए हुए आप दिखावे मॉडल वगैरह लो जी तो आप नीचे मतलब कलैक्शन वगैरह होर दिखाई सी जो मतलब चीज़ा कलैक्ट भी की हुई अलग अलग जगह तो कई चीज़ा मतलब मोस्टली काफ़ी चीज़ा जीडिया मतलब भाजी ने अपने खुद तैयार की हुई हैंडमेड तैयार की हुई है तो जिम्मे कि आप पिछले पास देखो आ वेखो इंडिया गेट तैयार किया होगा भी कि सोहना मॉडल तैयार किया होगा वाकई जेनुअली इस तरह ही लगता है जिमें मतलब ओरिजिनल चीज़ नहीं देख रहे होंगे आप उस तरह चीज़ तैयार की हुई है एक तुम होर दिखाने वो देखो इधरले पास मॉडल देखो आ मॉडल देखो घंटा घर लुधियाने का देखो कि सोहनी चीज़ तैयार की हुई है मेरे जो कलरिंग वगैरह होगी तो यू मतलब ग्लास के फ्रेम किया हो इस करके फ्रेम किया हो भी यदि लाइफ होर ज़्यादा बढ़ सके देखो कि सोहनी चीज़ तैयार की हुई है तो इधरले पास एक आह मॉडल देखो तुम आह मॉडल देखो कि वधिया तैयार किया है ये देखो चीज़ा तो इतने होर कई पईयां हैगियां मतलब जो कलैक्ट वगैरह कीतियां होईयां जां खुद बनाईयां भी होईयां जिवें हुण उपरले पासे उह चीज़ देखो वह भी खुद बनाई हुई चीज़ हैगियां आह चीज़ां पईयां ये काफ़ी चीज़ां जो कलैक्ट भी कीतियां क्योंकि भाजी नूं मतलब बनाउण दा ते नाल कलैक्ट करन दा पुरानी पुरानी चीज़ां दा बड़ा शौक है आ पिछले पासे देखो तुसीं आ पित्तल दे भांडे वगैरह पए आ काफ़ी आ देखो हूँ तुम्हें जिम्मे चीज़ा वगैरह दिखाईया सी काफ़ी कलैक्ट कर रखी चीज़ा काफ़ी हैंडमेड तैयार भी कीतियां हुई अगर तुम ये कलैक्शन देखना चाहते हो तो तुम इस जगह पर आ सकते हो मोस्ट वेलकम तो भाजी का नाम है सुखविंदर सिंह पिंड मुल्तानिया जिला बठिंडा तुम पिंड जाके सुखविंदर सिंह का जिन्होंने मर्जी पुछ सकते हो मकान तो मोस्ट वेलकम जिमें मर्जी तुम कलैक्शन आके देख सकते हो तो चलिए हूँ आप वीडियो इतने करिए समाप्त तो तुम सूँ कॉमेंट करके जरूर दस्यो कि वीडियो किमें लगी तो वीडियो वो तो वेयर करो कमेंट करो तो कमेंट करके सानू दस्सो जरूर भी आ जिहड़ियां कलैक्शन वगैरह चीज़ां तैयार कीतियां हुई किवें लगियां तो मिलते हैं फिर आपां नैक्सट वीडियो च।